ਘਰ ਦੇ ਵਿੱਚ ਸੁੱਤੇ ਪਏ ਪਰਿਵਾਰ ਤੇ ਕਮਰੇ ਦੀ ਛੱਤ ਡਿੱਗਣ ਦੇ ਕਾਰਨ 6 ਲੋਕ ਗੰਭੀਰ ਰੂਪ ਨਾਲ ਜ਼ਖਮੀ ਹੋਏ ਨੇ। ਜਾਣਕਾਰੀ ਅਨੁਸਾਰ ਕਿਹਾ ਜਾ ਰਿਹਾ ਹੈ ਕਿ ਪਰਿਵਾਰ ਜੋ ਹੈ ਜਦੋਂ ਕਮਰੇ ਦੇ ਵਿੱਚ ਸੁੱਤਾ ਹੋਇਆ ਸੀ ਤਾਂ ਤੇਜ਼ ਬਾਰਿਸ਼ ਦੇ ਕਾਰਨ ਅਚਾਨਕ ਹੀ ਕਮਰੇ ਦਾ ਜੋ ਲੈਂਟਰ ਹੈ ਉਹ ਉਹਨਾਂ ਦੇ ਉੱਤੇ ਹੀ ਡਿੱਗ ਜਾਂਦਾ ਹੈ, ਜਿਸ ਦੇ ਕਾਰਨ ਪਤੀ ਪਤਨੀ ਸਮੇਤ 4 ਬੱਚੇ ਗੰਭੀਰ ਰੂਪ ਨਾਲ ਜ਼ਖਮੀ ਹੋ ਜਾਂਦੇ ਨੇ, ਜਿਨ੍ਹਾਂ ਨੂੰ ਹੁਣ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦਰਅਸਲ ਆਲੇ ਦੁਆਲੇ ਦੇ ਲੋਕਾਂ ਦਾ ਕਹਿਣਾ ਹੈ ਕਿ ਅਚਾਨਕ ਹੀ ਸਵੇਰੇ 4 ਵਜੇ ਦੇ ਕਰੀਬ ਦੱਸਿਆ ਜਾ ਰਿਹਾ ਕਿ ਰੋਲਾ ਪੈਣ ਦੀ ਕਾਫੀ ਆਵਾਜ਼ ਆਈ। ਜਦੋਂ ਉਹ ਘਰ ਤੋਂ ਬਾਹਰ ਨਿਕਲੇ ਤਾਂ ਇੱਕ ਬਜ਼ੁਰਗ ਮਾਂ ਦੇ ਵੱਲੋਂ ਸ਼ੋਰ ਮਚਾਇਆ ਜਾ ਰਿਹਾ ਸੀ ਤੇ ਜਦੋਂ ਮੌਕੇ ਤੇ ਪਹੁੰਚੇ ਤਾਂ ਦੇਖਿਆ ਕਿ ਕਮਰੇ ਦਾ ਲੈਂਟਰ ਜੋ ਹੈ ਉਹ ਡਿੱਗਿਆ ਹੋਇਆ ਅਤੇ ਮਲਬੇ ਦੇ ਨੀਚੇ ਪਰਿਵਾਰ ਜੋ ਹੈ ਉਹ ਦਬਿਆ ਹੋਇਆ, ਜਿਨ੍ਹਾਂ ਨੂੰ ਕੜੀ ਮੁਸ਼ਕਤ ਤੋਂ ਬਾਅਦ ਬਾਹਰ ਕੱਢਿਆ ਗਿਆ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ 4 ਮਾਸੂਮ ਬੱਚੇ ਵੀ ਸ਼ਾਮਿਲ ਸੀ ਜੋ ਕਿ ਗੰਭੀਰ ਰੂਪ ਨਾਲ ਜ਼ਖਮੀ ਹੋਏ ਨੇ ਤੇ ਉਹਨਾਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਮਾਮਲਾ ਤਰਨ ਤਾਰਨ ਤੋਂ ਸਾਹਮਣੇ ਆਇਆ ਜਿੱਥੇ ਕਿ ਇੱਕ ਕਮਰੇ ਦੀ ਛੱਤ ਡਿੱਗਣ ਦੇ ਨਾਲ ਪਤੀ ਪਤਨੀ ਸਮੇਤ 4 ਲੋਕ ਜ਼ਖਮੀ ਹੋਏ ਨੇ। ਉੱਥੇ ਲੋਕਾਂ ਦਾ ਕਹਿਣਾ ਕਿ ਇਹ ਇੱਕ ਬੇਹੱਦ ਗਰੀਬ ਪਰਿਵਾਰ ਹੈ ਤੇ ਸਰਕਾਰ ਨੂੰ ਹੁਣ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਇਹ ਲੈਂਟਰ 4 ਵਜੇ ਦੀ ਕੋਈ ਗੱਲ ਹੈ ਜੀ, ਇਹ ਮਾਤਾ ਰੋਂਦੇ ਪਏ ਸੀ ਬਾਹਰ ਤੇ ਅਚਾਨਕ ਇਹਨਾਂ ਨੂੰ ਵੇਖਣ ਆਏ ਸੀ ਤੇ ਇੱਥੇ ਆਣ ਕੇ ਵੇਖਿਆ ਇਹਨਾਂ ਦੇ 6 ਜਿੰਨੇ ਪਰਿਵਾਰ ਦੇ ਉਹ ਸਾਰੇ ਥੱਲੇ ਆਏ ਸੀ ਤੇ ਉਹਨਾਂ ਨੂੰ ਕੋਈ ਤੇ ਨਾਲ ਕਰੰਟ ਲੱਗਾ ਸੀ ਉਹਨਾਂ ਨੂੰ। ਤੇ 6 ਜਣੇ ਵਿੱਚ ਵਿਜੀ ਕੌਣ ਕੌਣ ਸੀ? 6 ਜਣੇ, 4 ਬੱਚੇ ਸੀ ਇਹਨਾਂ ਦੇ ਤੇ 2 ਜੀ ਆਪ ਸੀ ਤੇ ਮਾਤਾ ਅਲੱਗ ਲੰਮੇ ਪਏ ਸੀ। ਤੇ ਕਿਸ ਤਰ੍ਹਾਂ ਦੀ ਕੰਡੀਸ਼ਨ ਹੈਗੀ ਉਹਨਾਂ ਦੀ? ਕੰਡੀਸ਼ਨ ਬਹੁਤ ਜ਼ਿਆਦਾ ਸੀਰੀਅਸ ਹੈਗਾ ਇਸ ਟਾਈਮ। ਅੰਮ੍ਰਿਤਸਰ ਤਰਨਤਾਰਨ ਤੋਂ ਅੰਮ੍ਰਿਤਸਰ ਭੇਜਤੇ ਆ, ਉੱਥੇ ਰੈਫਰ ਕਰਾਤੇ। ਬੱਚਿਆਂ ਦੀ ਉਮਰ ਕਿੰਨੀ ਕੁ ਹੈਗੀ ਜੀ? ਬੱਚੇ ਇੱਕ ਦੇ 2 ਹੈਗੇ ਜਿਹੜੇ ਉਹਨਾਂ 12-12 13-13 ਸਾਲਾਂ ਦੇ ਆ, ਇੱਕ ਕੁਝ ਹੈਗੀ 7-8 ਸਾਲ ਦੀ ਤੇ ਇੱਕ ਵੀ 8-10 ਸਾਲ ਦੀ ਹੋਣੀ ਕੁੜੀ। ਹਾਂਜੀ, ਆਪਾਂ ਗੁਆਂਢ 'ਚ ਹੀ ਰਹਿੰਦੇ। ਇਹਨਾਂ ਦੀ ਰੌਲੇ ਦੀ ਆਵਾਜ਼ ਆਉਣ ਦੀ ਸੀ ਤੇ ਅਚਾਨਕ ਵੇਖਣ ਆਇਆ ਮੈਂ, 4 ਕੁ ਵੇ ਉੱਦਾਂ ਹੀ ਉੱਠੇ ਸੀ, ਮੈਂ ਵੇਖਿਆ ਆਣ ਕੇ ਤੇ ਇੱਦਾਂ ਬਣਿਆ ਗਿਆ। ਰੋਟੀ ਮੈਂ ਖਾਂਦੇ ਕਮਾ ਗਿਆ ਆਪਣੀ, ਇਹਨਾਂ ਦੀ ਸਹਾਇਤਾ ਕੀਤੀ ਜਾਵੇ। ਇਹਨਾਂ ਦੇ ਪੈਸੇ ਵੀ ਆਏ ਸਰਕਾਰ ਵੱਲੋਂ 2.5 ਲੱਖ ਰੁਪਇਆ, ਸਰਕਾਰ ਪੈਸੇ ਨੀ ਪਾਉਂਦੀ ਇਹਨਾਂ ਨੂੰ, ਉਹ ਦਿੱਤੇ ਨੀ ਜਾਂਦੇ ਇਹਨਾਂ ਕੋਲ ਸਰਕਾਰ ਕੋਲੋਂ। ਇਹਨੇ ਢਾਓ ਟਾਓ ਢਹਿ ਗਿਆ, ਹੁਣ ਸਰਕਾਰ ਪੈਸੇ ਪਾ ਕੇ ਦੇਵੇ ਇਹਨਾਂ ਨੂੰ ਤੇ ਉਹ ਹਸਪਤਾਲ ਦਾਖਲ ਪਏ ਆ ਅੰਮ੍ਰਿਤਸਰ ਲੈ ਰਹੇ ਇਹਨਾਂ ਨੂੰ, ਨਾ ਨਾ ਪੈਸਾ ਧੇਲਾ ਕੋਈ, ਉੱਥੇ ਦਾ ਇਲਾਜ ਕੀਤਾ ਜਾਵੇ, ਮਦਦ ਕੀਤੀ ਜਾ ਗਰੀਬ ਪਰਿਵਾਰ ਦੀ ਸਾਰਿਆਂ ਦੀ। ਪੈਸੇ ਪਾਸ ਹੋ ਚੁੱਕੇ ਆ, ਸਭ ਕੁਛ ਹੋ ਚੁੱਕਾ ਵਾ, ਕਮੇਟੀ ਵਾਲੇ ਪਾਉਂਦੇ ਆ ਫੋਟੋ ਖਿੱਚ ਕੇ, ਪੈਸੇ ਨੀ ਪਾਉਂਦੇ ਪਏ, ਪੈਸੇ ਪਾਉਣ ਕਮਰਾ ਵਾਲੇ ਬਣ ਜੇ ਤੇ ਪਰਿਵਾਰ ਚੰਗਾ ਖੁਸ਼ੀ ਬਸੀ ਰਹੀ ਜਾਵੇ। ਕੰਡੀਸ਼ਨ ਹੈ, ਛੋਟੀ ਕੁੜੀ ਖੁਸ਼ੀ ਆ ਦਾ ਨਾਮ ਅੱਡ ਕੇ 9 ਸਾਲ ਦੀ ਆ, ਉਹ ਕੁੰਦੀ ਬੋਲਦੀ ਨੀ ਪਈ, ਕੁੰਦੀ ਉਹਦੀ ਖਿੰਦਰੀ ਦੀ ਘਰ ਦੀ ਇੱਕ ਉਹਦੀ ਵਾਈਫ ਉਹਦੀ ਸੱਟ ਇੱਥੇ ਲੱਗ ਗਈ, ਉਹਦੇ ਖੂਨ ਦੀਆਂ ਰੋਟੀਆਂ ਲੁਹਾਉਣ ਡੀ ਆ, ਉਹਦੇ ਕੋਈ ਨੀ ਬੋਲਿਆ ਜਾਣ ਡਿਆ, ਬਹੁਤ ਮੰਦੀ ਹਾਲਤ, ਇਹਨਾਂ ਦੀ ਮਦਦ ਕੀਤੀ ਜਾਵੇ ਤੇ ਸਾਨੂੰ ਬਸ ਇਹੋ ਚਾਹੀਦਾ। ਆਂਢ ਗੁਆਂਢ ਨਹੀਂ ਬੋਲ, ਇੱਥੋਂ ਮਦਦ ਕੀਤੀ ਇਹਨਾਂ ਦੀ, ਸਾਰੇ ਕਿੰਨੇ ਨੇ ਮਦਦ ਕੀਤੀ ਆ ਗਰੀਬਾਂ ਬੰਦਿਆਂ ਦੀ। ਹਾਂਜੀ ਮਾਤਾ ਜੀ, ਕੀ ਨਾਮ ਆਪਣਾ? ਹਾਂਜੀ, ਮੇਰਾ ਨਾਮ ਬਲਵੀਰ ਕੌਰ। ਇਹ ਮਾਤਾ ਜੀ ਦਾ ਲੈਂਟਰ ਡਿੱਗਾ ਹੋਇਆ, ਕਿੰਨੇ ਵਜੇ ਵਾਕਾ ਹੋਇਆ ਆਪਣਾ? ਇਹ ਸਰ ਲੈਂਟਰ 4:30 ਵਜੇ ਦਾ ਵਾਕਾ ਹੋਇਆ, ਤਾਂ ਅਸੀਂ ਇਹ ਕੋਠੇ ਦੇ ਉੱਪਰ ਤਾਂ ਚੜ ਕੇ ਵੇਖਿਆ, ਮੇਰੀਆਂ 2 ਬੇਟੀਆਂ ਉਹਨਾਂ ਨੇ ਵੇਖਿਆ, ਅਸੀਂ ਭੱਜਿਆ ਏ, ਇਹ ਮੁੰਡੇ ਨੇ ਵੀ ਬੜਾ ਰੌਲਾ ਪਾਇਆ, ਸਿਮਰਜੀਤ ਜੱਟ ਮੁੰਡਾ, ਤੇ ਬਾਕੀ ਦੇ ਜੀ ਵੀ ਸਾਰੇ ਮਹੱਲੇ ਵੱਲ ਇਕੱਠੇ ਹੋਏ ਆ, ਇਹਨਾਂ ਨੂੰ ਵਿਚਾਰਿਆਂ ਨੂੰ ਖਿੱਚ ਧੋ ਕੇ ਬਾਹਰ ਕੱਢਿਆ ਤੇ ਮੁੜ ਕੇ ਐਂਬੂਲੈਂਸ ਵਾਲਿਆਂ ਨੇ ਕੁੜੀ ਨੇ ਸਾਡੇ ਲੱਗੇ, ਉਹਨੇ ਵਿਚਾਰਿਆਂ ਨੇ ਫੋਨ ਕੀਤਾ ਤੇ ਐਂਬੂਲੈਂਸ ਵੱਲ ਆਏ ਆ, ਐਂਬੂਲੈਂਸ ਵਾਲਿਆਂ ਨੇ ਮੁੜ ਕੇ 2 ਦਾ ਲੱਦ ਕੇ ਖੜਿਆ, ਨਾਲ ਹੋਰ ਵੀ ਜਿਹੜੇ ਮਗਰ ਮੁੰਡੇ ਸੀ ਵਿਚਾਰਿਆਂ ਨੇ ਕਿਸੇ ਨੇ ਲੀੜੇ ਕੱਪੜੇ ਪਹੁੰਚਾਏ ਆ,
ਜੋ ਵੀ ਜਿੰਨੀ ਹਲਫ ਹੋਈ ਆ ਵਿਚਾਰਿਆਂ ਨੇ ਸਭ ਨੇ ਕੀਤੀ ਕਰਾਈ ਆ। ਇਹਨਾਂ ਦੇ ਇਹੋ ਆ ਵੀ ਸਹੂਲਤ ਹੋ ਜਾਵੇ ਵਿਚਾਰਿਆਂ ਦਾ ਕਮਰੇ ਦੇ ਵਿੱਚ ਕੀ ਹਾਲਤ ਹੋਈ ਆ। ਪੈਸੇ ਮਨਜ਼ੂਰ ਹੋਏ ਸੀ, ਪੈਸੇ ਵੀ ਨਹੀਂ ਮਿਲੇ ਇਹਨਾਂ ਨੂੰ, ਪੈਸੇ ਨਾ ਮਿਲਣ ਦਾ ਕਰਕੇ ਲੈਂਟਰ ਡਿੱਗ ਪਿਆ ਵਿਚਾਰਿਆਂ ਦਾ ਜਿਹੜਾ ਮਾੜਾ ਚੰਗਾ ਸੀ। ਅਤੇ ਰੋਟੀ ਮਸਾਂ ਹੀ ਮਰ ਕੇ ਕਮਾਉਂਦੇ ਸੀ ਅਤੇ ਖਾਂਦੇ ਵਿਚਾਰੇ, ਨਿੱਕੇ ਨਿੱਕੇ ਬੱਚੇ ਸੀ। ਬਹੁਤ ਹੀ ਹਾਲਤ ਇਹਨਾਂ ਦੀ ਮਾੜੀ ਹੈਗੀ ਆ। ਇਹਨਾਂ ਦੀ ਜਿੰਨੀ ਵੀ ਸਹੂਲਤ ਕੀਤੀ ਜਾਵੇ, ਵੱਧ ਤੋਂ ਵੱਧ ਕੀਤੀ ਜਾਵੇ ਸਹੂਲਤ। ਬਲਜੀਤ ਕੌਰ, ਕਿੱਥੋਂ ਰਹਿਣ ਵਾਲੇ? ਇੱਥੋਂ ਲਾਗੋ ਰਹਿਣ ਵਾਲੇ। ਭਾਜੀ ਇਹਦੇ ਰਾਤ ਚੋਰੇ ਆਪਾਂ ਮੁੰਡਾ ਮੇਰਾ ਬਾਹਰ ਆਇਆ, ਇਹਨੇ ਵੇਖ ਕੇ ਆਂਦਾ ਬਾਹਰ ਰੋਣ ਡੇ, ਪਤਾ ਨਹੀਂ ਵੇਖੀਏ ਜਾ ਕੇ ਕੀ ਹੋਇਆ। ਇਹਦੇ ਪਾਪਾ ਨੂੰ ਮੈਂ ਮਗਰ ਘਲਾਇਆ ਵਾ ਤੇ ਕੁੜੀ ਸਾਡੀ ਸਾਡੀ ਦੋਤੀ ਨੇ ਰੌਲਾ ਪਾਇਆ, ਦਵਾ ਦਾ ਮਹੱਲੇ ਵਾਲਿਆਂ ਨੂੰ ਸੱਦਿਆ, ਇਹਨਾਂ ਨੂੰ ਆਣ ਕੇ ਥੱਲਿਓ ਕੱਢਿਆ। ਬਹੁਤ ਬੁਰਾ ਹਾਲ ਉਹਨਾਂ ਦਾ ਚੋਰਿਆਂ ਦਾ, ਕਿਤੇ ਆਪ ਚੋਰਾ ਲੱਤੋਂ ਆ ਰਹੀ ਆ, ਚੂਲੇ ਤੋਂ ਆ ਰਹੀ, ਹੋਰ ਕੋਈ ਕੰਮ ਕਾਰ ਨਹੀਂ ਹੁੰਦਾ। ਪੈਸਾ ਧੇਲਾ ਨਹੀਂ ਇਹਨੂੰ ਮਿਲਦਾ, ਬਹੁਤ ਗਰੀਬ ਆਦਮੀ ਬੰਦੇ ਆ ਸਾਰੇ, ਬਹੁਤ ਦਾਖਲ ਕਰਾਏ ਜਾ ਕੇ। ਪਰਮਜੀਤ ਕੌਰ, ਇਹਦੇ ਬਾਰੇ ਕਹਿਣਾ ਚਾਹੁੰਦੇ ਆ ਵੀ ਇਹ ਕਮੇਟੀ ਘਰ ਜਾਂਦੇ ਰਹੇ ਆ ਤੇ ਇਹਨਾਂ ਨੂੰ ਲੋਨ ਨਹੀਂ ਮਿਲਿਆ ਹਜੇ। ਵਿਚਾਰਿਆਂ ਨੇ ਬਹੁਤ ਭੱਜ ਨੱਠ ਕੀਤੀ ਆ ਤੇ ਮੇਰਾ ਖਿਆਲ ਹੋਏ ਆ ਤੇ ਬਾਕੀ ਇਹ ਆ ਵੀ ਛੱਤ ਡਿੱਗਣ ਤੇ ਗਰੀਬ ਬਹੁਤ ਜ਼ਿਆਦਾ ਵਿਚਾਰੇ। ਇਸ ਤਰ੍ਹਾਂ ਮਤਲਬ ਮਾਤਾ ਜੀ ਰੌਲਾ ਪਾਉਂਦੇ ਪਏ ਸੀ ਤੇ ਮੈਂ ਭੱਜ ਕੇ ਬਾਹਰ ਨਿਕਲੀ ਆ। ਇਹ ਮਤਲਬ 4 ਵਜੇ ਦਾ ਟਾਈਮ ਸੀ। ਹਾਂਜੀ, ਮੈਂ ਫਿਰ ਸਾਰਿਆਂ ਨੂੰ ਉਠਾਇਆ ਹੋਇਆ ਆਪਣੇ ਲਾਗੇ ਭੈਣ ਭਰਾਵਾਂ ਨੂੰ, ਫਿਰ ਮੈਂ ਅੰਦਰ ਆਈ ਹਾਂ, ਵੇਖਿਆ ਫਿਰ ਮੈਂ ਉੱਚੀ ਉੱਚੀ ਬੱਚਿਆਂ ਨੂੰ ਉਠਾਇਆ ਉਹਨਾਂ ਨੂੰ। ਹਾਂਜੀ, ਤਾਂ ਸਾਰੇ ਥੱਲੇ ਆਏ ਹੋਏ ਸੀ, ਬਹੁਤ ਬੁਰੀ ਹਾਲਤ ਇਹਨਾਂ ਦੀ ਹੋਈ। ਬਹੁਤ ਬੁਰਾ ਹਾਲ ਸੀ, ਬਹੁਤ ਬੁਰਾ ਹਾਲ ਸੀ ਇਹਨਾਂ ਦਾ। ਹਾਂਜੀ, ਬਹੁਤ ਮੰਦਾ ਹਾਲ ਸੀ ਇਹਨਾਂ ਦਾ। ਨਹੀਂ ਜੀ, ਇਨਸਾਫ ਦਿੱਤਾ ਜਾਵੇ।